पंजाब रिपोर्ट्स दे विच हुण गल गुरु की नगरी अमृतसर दी। गुरु रामदास जी दे वल्लों वसाई इस गुरु नगरी दे विच रोजाना लखा श्रद्धालु देश विदेश तो आउंदे ने। पिछले 4.5 वर्यां दे विच की बदली है गुरु नगरी दे नुहार। अमृतसर दा पूरा सफर जी मीडिया दी टीम दे नाल। असीं अज तुहानू अमृतसर दे सफर ते लैके चलांगे। 4.5 साला दौरान गुरु दी नगरी दी किवें तस्वीर बदली है उस दे एक एक पहलू नाल रूबरू करावांगे ते दसांगे कि किवें अमृतसर अज दे अमृतसर दे रूप दे विच नजर आ रहा है। अमृतसर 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 सिफते दा घर। अमृतसर सिफती दा कर, गुरु की नगरी अमृतसर। अमृतसर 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 सिफते। श्री गुरु रामदास जी दी वसाई नगरी अमृतसर। अमृतसर सिफते दा कर। अमृतसर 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 अमृत। सिख पंथ की आस्था का सब तो वड्डा केंद्र अमृतसर। धर्म विरासत अते इतिहास समेटे बैठा अमृतसर। अमृतसर च स्थित श्री हरिमंदर साहब च जिथे रोजाना लखां दी गिणती श्रद्धालु सीस नवाउण पहुंचदे ने। श्री हरिमंदर साहब जिथे गुरु साहब वालों चार दरवाजे बनवाए गए सन ते सुनेहा दिता गया सी कि यह धार्मिक स्थान सब धर्मां दे लोकां दा सांझा है। पुरातन शहर होने करके तंग गलियां हते ट्रैफिक इत्थे ज्यादा हुंदा सी जिस नाल श्रद्धालुओं नूं काफी दिक्कतां पेश आउंदियां सन। श्री हरिमंदर साहब नूं आउंदे राह पूरी तरह नाल नवें रूप च सामने आ रहे ने। सचखंड श्री हरिमंदर साहब नूं जांदे रस्ते दे पहले पड़ाव च महाराजा रणजीत सिंह दा पुत लगाया गया। श्री हरिमंदर साहब नूं जाण वाले हैरीटेज वॉक दी जे गल करिए तां तुसीं मेरे पिछे देख सकदे हो कि भारतीय संसद दा एक मिनीचर रूप इत्थे तैयार कीता गया। उत्ते डॉक्टर बी आर अंबेडकर दा इत्थे बुत लगाया गया। तुसीं देख सकदे हो कि जिहड़ा पूरा रस्ता है सारिआं नूं टाइल कीता गया, टाइलां इंटरलॉक टाइल इत्थे जिहड़ियां ओह लगाईआं गईआं। और इस तों अलावा जिहड़ा सच्चे श्री हरिमंदर साहब नूं रस्ता जा रिहा तुसीं देख सकदे हो कि इस रस्ते दे विच इक बहुत ही सुंदर जिहड़ा डिवाइडर बनाया गया। इहदे नाल दी नाल इक 40 फुट उच्ची महाराजा रणजीत सिंह दी जिहड़ी आ इत्थे बुत लगाया गया। उहदे नाल दे नाल थल्ले जिहड़े आ उत्थे उहनां दे जिहड़े योधे ने उहनां दे बुत लगाए गए ने तां कि जिहड़ा पंजाब दा विरासत है महाराजा रणजीत सिंह दा जिहड़ा राज है उहदे नाल नाल भारतीय संविधान दे रचेता जिहड़े ने डॉक्टर बी आर अंबेडकर और भारतीय संसद किस तरह काम करदी है उहदा सारा रूप इत्थे देण दी जिहड़ी है कोशिश कीती गई है तां कि जिहड़े सैलानी जां संगत इत्थे आवे उह इक वार जदों इत्थे आवे ते इत्थे देख के इत्थों दी विरासत पंजाबी अमीर विरसा वेख के उह दुबारा तों इत्थे जरूर आवे। हाल गेट तो गुरुद्वारा साहब तक जाता रस्ता हुण बदलिया नजर आउंदा है। पूरे रस्ते नूं 1947 दी वण तो पहलां दी इतिहासक दिख प्रदान कीती।
ਤਾਂ ਕਿ ਇੱਥੇ ਆਉਣ ਵਾਲੇ ਸ਼ਰਧਾਲੂ ਅਤੇ ਸੈਲਾਨੀ ਬਦਲਦੇ ਦੌਰ 'ਚ ਵੀ ਪੁਰਾਤਨ ਯਾਦਾਂ ਨਾਲ ਰੂਬਰੂ ਹੋ ਸਕਣ। इस वक्त असं पहुंच चुके हैं सचखंड श्री हरिमंदर साहब के बिल्कुल नज़दीक। तुम मेरे पिछे देख सकते हो कि उही रस्ता है जितों सैलानी संगत जी है सचखंड श्री हरिमंदर साहब में जाती है। और जो गल करिए इतने भी पंजाब सरकार वालों हरेक इमारत को इतिहासिक दिख जी देने की कोशिश की गई है ताकि जो सैलानी इतने आन वो इतने आके एक वक्रा वक्री पहचान अमृतसर की जी वक्री शान है उन्होंने अपने दिमाग लैके जान। और इस गल करिए इतने जो पहलों काफ़ी ज़्यादा ट्रैफिक होंगी सी काफ़ी ज़्यादा गड्डिया भी इतने आदि सन और जिस कारण इतने काफ़ी ज़्यादा भीड़ जी लगी रहती थी। लेकिन हूँ जोड़ा नवा उपराला किया गया वो मुताबक इतने जड़े आ वाहन जड़े ने किसी भी तरह का कोई भी वाहन जड़ा वो इतने नहीं प्रवेश उन्होंने प्रवेश करने की इतने इजाजत जी बिल्कुल नहीं दी जाएगी जिस कारण जड़े श्रद्धालु और संगत जी आसानी के नाल बिना किसी भीड़ तो आसानी के नाल जाके सचखंड श्री हरिमंदर साहब के नतमस्तक होएगी आस्था की जड़ा इतने केंद्र उत्थे डुबकी लाएगी। ਸ਼ਰਧਾਲੂ ਕੀਤੇ ਗਏ ਇਸ ਕਾਇਆ ਕਲਪ ਤੋਂ ਬਹੁਤ ਪ੍ਰਭਾਵਿਤ ਨਜ਼ਰ ਆਏ। ਉਹਨਾਂ ਸੂਬਾ ਸਰਕਾਰ ਵੱਲੋਂ ਕੀਤੇ ਗਏ ਇਸ ਕੰਮ ਦੀ ਖੁੱਲ੍ਹੇ ਦਿਲ ਨਾਲ ਸ਼ਲਾਘਾ ਕੀਤੀ। ਇਹ ਕਿ ਜਿੱਦਾਂ ਪਹਿਲਾਂ ਕੋਈ ਰੂਲ ਨਹੀਂ ਹੁੰਦਾ ਸੀ ਇੱਥੇ ਰਸ਼ ਬਹੁਤ ਹੁੰਦਾ ਸੀ ਸਿੱਧਾ ਹੀ ਜਾਂਦੇ ਸੀ ਕੋਈ ਭੀੜ ਅੱਧਾ ਪੌਣਾ ਘੰਟਾ ਲੱਗ ਜਾਂਦਾ ਸੀ। ਹੁਣ ਕੋਈ ਇੱਦਾਂ ਦੀ ਡਿਸਿਪਲਿਨ ਨਾ ਹੋ ਰਿਹਾ ਕੰਮ ਜੋ ਵੀ ਹੋ ਰਿਹਾ ਵਾ ਸਿੱਧਾ ਬੰਦਾ ਜਾਂਦਾ ਗੱਡੀ ਪਾਰਕਿੰਗ ਇੱਧਰ ਆ ਇਸ ਲਈ ਬਹੁਤ ਵਧੀਆ ਲੱਗ ਰਿਹਾ ਅੱਗੇ ਨਾਲ ਤਾਂ ਬਹੁਤ ਕਾਫੀ ਬਹੁਤ ਵਧੀਆ ਹੋਇਆ ਜੀ ਨੁਹਾਰ ਬਦਲ ਗਈ ਥੋੜ੍ਹੀ ਅਤੇ ਵੈਸੇ ਤਾਂ ਅਸੀਂ ਆਉਂਦੇ ਜਾਂਦੇ ਸੀਗੇ ਹੁਣ ਤਾਂ ਮੇਰਾ 3 ਸਾਲ ਬਾਅਦ ਗੇੜਾ ਲੱਗਾ ਆ ਅਤੇ ਕਾਫੀ ਡਿਫਰੈਂਸ ਦਿਸ ਰਿਹਾ ਇੱਥੇ ਕਾਫੀ ਵਧੀਆ ਲੱਗ ਰਿਹਾ ਲੋਕੇਸ਼ਨ ਚੰਗੀ ਦਿਸ ਰਹੀ ਹੈ ਫੀਲਿੰਗ ਇਹੀ ਹੈ ਗੁੱਡ ਫੀਲਿੰਗ ਆ ਰਹੀ ਹੈ ਸਾਨੂੰ ਅੱਛਾ ਲੱਗ ਰਿਹਾ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋ ਰਹੀ ਹੈ ਸਾਨੂੰ ਅੱਛਾ ਲੱਗ ਰਿਹਾ ਬਿਲਕੁਲ ਡਿਫਰੈਂਟ ਬਹੁਤ ਅੱਛੀ ਲੁੱਕ ਹੈ ਡਿਫਰੈਂਟ ਹੈ ਸਭ ਕੇ ਲਈ ਅੱਛਾ ਹੈ ਅਟ੍ਰੈਕਸ਼ਨ ਪੁਆਇੰਟ ਬਹੁਤ ਅੱਛਾ ਹੈ ਸਭੀ ਕੇ ਲਈ ਬਹੁਤ ਅੱਛਾ ਲੱਗ ਰਿਹਾ ਹੈ ਬਾਕੀ ਕਾਫੀ ਸਾਰੇ ਲੋਕ ਆਏ ਹੋਏ ਹੈ ਇਟਸ ਡਿਫਰੈਂਟ ਗੁਰਦੁਆਰਾ ਸਾਹਿਬ ਦੇ ਨੇੜੇ ਸਾਰੀਆਂ ਇਮਾਰਤਾਂ ਦਾ ਨਿਵੇਕਲਾ ਰੂਪ ਦੇਖਦੇ ਹੀ ਬਣਦਾ ਹੈ। ਭਾਰਤੀ ਸੰਸਦ ਦੀ ਜਿਹੜਾ ਮਿਨੀਏਚਰ ਹੈ ਉਹਨੂੰ ਦਰਸਾਉਂਦੇ ਹੋਏ ਹੈਰੀਟੇਜ ਵਾਕ ਜਿਹੜੀ ਹੈ ਉਸ ਤੋਂ ਬਾਅਦ ਪਹੁੰਚਦੀ ਹੈ ਧਰਮ ਸਿੰਘ ਮਾਰਕੀਟ ਦੇ ਕੋਲ ਜਿੱਥੇ ਜਿਸ ਨੂੰ ਵਿਰਾਸਤੀ ਲੁੱਕ ਜਿਹੜੀ ਹੈ ਦਿੱਤੀ ਗਈ ਉਹਦੇ ਨਾਲ ਦੀ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਜਿਹੜਾ ਅਮੀਰ ਵਿਰਸਾ ਭੰਗੜਾ ਭੰਗੜੇ ਦੇ ਵੀ ਇੱਥੇ ਜਿਹੜੇ ਆ ਸਟੈਚੂ ਜਿਹੜੇ ਇੱਥੇ ਲਗਾਏ ਗਏ ਨੇ ਤਾਂ ਕਿ ਲੋਕਾਂ ਨੂੰ ਦੱਸਿਆ ਜਾ ਸਕੇ ਕਿ ਪੰਜਾਬ ਦਾ ਜਿਹੜਾ ਅਮੀਰ ਵਿਰਸੇ ਦੇ ਵਿੱਚ ਭੰਗੜੇ ਦਾ ਕੀ ਮਹੱਤਵ ਹੈ ਇਹਦੇ ਨਾਲ ਦੇ ਨਾਲ ਭੰਗੜੇ ਦੇ ਨਾਲ ਭੰਗੜੇ ਦੀ ਗੱਲ ਹੋਵੇ ਅਤੇ ਗਿੱਧੇ ਦੀ ਗੱਲ ਨਾ ਹੋਵੇ ਇਹ ਵੀ ਕਿਵੇਂ ਹੋ ਸਕਦਾ ਔਰ ਇਹਦੇ ਨਾਲ ਦੀ ਨਾਲ ਭੰਗੜੇ ਦੇ ਜਿੱਥੇ ਸਟੈਚੂ ਲਗਾਏ ਗਏ ਨੇ ਉਹਦੇ ਨਾਲ ਦੀ ਨਾਲ ਹੀ ਗਿੱਧੇ ਕਿਸ ਤਰ੍ਹਾਂ ਗਿੱਧਾ ਪੰਜਾਬ ਦੀਆਂ ਮੁਟਿਆਰਾਂ ਕਿਸ ਤਰ੍ਹਾਂ ਗਿੱਧਾ ਪਾਉਂਦੀਆਂ ਗਿੱਧੇ ਦਾ ਕੀ ਮਹੱਤਵ ਹੈ ਉਹਨੂੰ ਦਰਸਾਉਂਦੇ ਹੋਏ ਵੀ ਇੱਥੇ ਜਿਹੜੇ ਸਟੈਚੂ ਹੈ ਉਹ ਲਗਾਏ ਗਏ ਅਤੇ ਉਹਦੇ ਨਾਲ ਦੀ ਨਾਲ ਪੰਜਾਬੀ ਅਮੀਰ ਵਿਰਸੇ ਨੂੰ ਦਰਸਾਉਂਦੀ ਹੋਈ ਹੈ ਪੂਰੀ ਇਮਾਰਤ ਨੂੰ ਪੂਰਾ ਵਿਰਾਸਤੀ ਲੁੱਕ ਜਿਹੜੀ ਹੈ ਦਿੱਖ ਜਿਹੜੀ ਹੈ ਦਿੱਤੀ ਗਈ ਹੈ ਤਾਂ ਕਿ ਸੰਗਤ ਜਿਹੜੀ ਇੱਥੇ ਇੱਕ ਵਾਰੀ ਆਵੇ ਸੈਲਾਨੀ ਇੱਥੇ ਆਉਣ ਅਤੇ ਉਹ ਜਿਹੜਾ ਪੰਜਾਬ ਦੇ ਵਿਰਸਾ ਅਮੀਰ ਵਿਰਸਾ ਉਹਦਾ ਵੀ ਅਹਿਸਾਸ ਕਰਕੇ ਇੱਥੋਂ ਜਾਣ ਔਰ ਦੁਬਾਰਾ ਤੋਂ ਵੀ ਇੱਥੇ ਆਉਣ ਲਈ ਉਹ ਲਲਾਹੀ ਤੋਂ ਸ਼੍ਰੀ ਹਰਿਮੰਦਰ ਸਾਹਿਬ ਨੇੜੇ ਪਲਾਜ਼ਾ ਦੀ ਬੇਸਮੈਂਟ 82 ਕਰੋੜ ਰੁਪਏ ਹਾਲਗਿਰ ਤੋਂ ਗੁਰਦੁਆਰਾ ਸਾਹਿਬ ਅਤੇ ਪਿੰਕ ਪਲਾਜ਼ਾ ਨੂੰ ਜਾਂਦੀਆਂ ਸੜਕਾਂ ਤੇ 50.74 ਕਰੋੜ ਰੁਪਏ ਮਹਾਰਾਜਾ ਰਣਜੀਤ ਸਿੰਘ ਚੌਂਕ ਦੀ ਉਸਾਰੀ ਬੂਟੇ ਲਗਾਉਣ ਧਰਮ ਸਿੰਘ ਮਾਰਕੀਟ ਦੀ ਨਵਾਂ ਰੂਪ ਦੇਣ ਟੈਕਸੀ ਸਟੈਂਡ ਦੀ ਮੁੜ ਉਸਾਰੀ ਅਤੇ ਇਨਫੋਰਮੇਸ਼ਨ ਸੈਂਟਰ ਤੇ 83.03 ਕਰੋੜ ਰੁਪਏ ਖਰਚੇ ਗਏ ਨੇ। ਨਗਰ ਨਿਗਮ ਦੇ ਕਮਿਸ਼ਨਰ ਦੇ ਮੁਤਾਬਕ ਸਰਕਾਰ ਸ਼੍ਰੀ ਹਰਿਮੰਦਰ ਸਾਹਿਬ ਦੀ ਰੂਹਾਨੀਅਤ ਅਤੇ ਪ੍ਰਾਚੀਨਤਾ ਨੂੰ ਮੁੜ ਤੋਂ ਉਜਾਗਰ ਕਰਨ 'ਚ ਜੁਟੀ ਹੋਈ ਹੈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਈ ਪ੍ਰੋਜੈਕਟ ਚੱਲ ਰਹੇ ਨੇ ਸਰਕਾਰ ਵੱਲੋਂ ਜਿਵੇਂ ਕਿ ਇੱਕ ਹਾਲ ਗੇਟ 'ਚ ਲੈ ਕੇ ਦਰਬਾਰ ਸਾਹਿਬ ਦਾ ਬਿਊਟੀਫਿਕੇਸ਼ਨ ਦਾ ਜਿਹੜਾ ਪ੍ਰੋਜੈਕਟ ਹੈਗਾ ਜੋ ਸਪੈਸੀਫਿਕਲੀ ਇਸੇ ਚੀਜ਼ ਨੂੰ ਦੇਖ ਕੇ ਰੱਖਿਆ ਗਿਆ ਹੈਗਾ ਕਿ ਜਿਸ ਤਰ੍ਹਾਂ ਦੇ ਇੰਟਰਨੈਸ਼ਨਲ ਦੇ ਲੈਵਲ ਦੇ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ ਜਿੰਨੀ ਵੀ ਸੰਗਤ ਆਉਂਦੀ ਹੈਗੀ ਉਹਨਾਂ ਨੂੰ ਇੱਕ ਅਲੱਗ ਹੀ ਛਟਾ ਦੇਖਣ ਨੂੰ ਮਿਲੇ ਨਾਲ ਹੀ ਹੈਰੀਟੇਜ ਜਿਹੜਾ ਇੱਕ ਰੂਹ ਹੈ ਇਸ ਸਿਟੀ ਦੀ ਇੱਕ ਟ੍ਰੈਡੀਸ਼ਨ ਉਸਨੂੰ ਵੀ ਕਾਇਮ ਰੱਖਿਆ ਜਾ ਸਕੇ। ਇਸ ਤੋਂ ਇਲਾਵਾ ਟਾਊਨ ਹਾਲ ਨੂੰ ਕਨਵਰਟ ਕੀਤਾ ਜਾ ਰਿਹਾ ਹੈਗਾ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ ਇਸ ਦੇ ਨਾਲ ਹੀ ਉੱਥੇ ਪੂਰੀ ਸਟਰੀਟ ਇੱਕ ਹੈਰੀਟੇਜ ਸਟਰੀਟ ਪੂਰੀ ਜਿਹੜੀ ਬਣਾਈ ਗਈ ਹੈ ਜਿਸ ਦੇ ਅੰਦਰ ਜਿਹੜੀ ਕਮਰਸ਼ਲ ਬਿਲਡਿੰਗਸ ਵੀ ਹੈਗੀ ਉਹਨਾਂ ਨੂੰ ਵੀ ਹੈਰੀਟੇਜ ਲੁੱਕ ਦਿੱਤਾ ਗਿਆ ਹੈਗਾ ਨਾਲ ਹੀ ਇੱਕ ਬਹੁਤ ਵੱਡੀ LED ਸਕਰੀਨ ਉੱਥੇ ਲਗਾਈ ਜਾਵੇਗੀ ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਉਪਦੇਸ਼ ਹੋਣਗੇ
ਤੇ ਨਾਲ ਹੀ ਜਿੰਨੀ ਵੀ ਸਿੱਖ ਹਿਸਟਰੀ ਹੈ ਉਸ ਦੇ ਬਾਰੇ ਵਿੱਚ ਉਹ ਵੀਡੀਓਜ਼ ਵਗੈਰਾ ਤੇ ਫਿਲਮਾਂ ਦਿਖਾਈ ਜਾਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਵੱਲੋਂ ਕਰਾਏ ਜਾ ਰਹੇ ਕੰਮਾਂ ਤੇ ਖੁਸ਼ੀ ਜ਼ਾਹਰ ਕਰ ਰਹੀ ਹੈ। ਕਮੇਟੀ ਦੇ ਨੁਮਾਇੰਦਿਆਂ ਮੁਤਾਬਕ ਸੂਬਾ ਸਰਕਾਰ ਦੇ ਵਿਕਾਸ ਕਾਰਜਾਂ ਨਾਲ ਨਾ ਸਿਰਫ ਗੁਰੂ ਨਗਰੀ ਦੀ ਨੁਹਾਰ ਬਦਲੀ ਹੈ ਸਗੋਂ ਇੱਥੇ ਆਉਣ ਵਾਲੀ ਸੰਗਤ ਨੂੰ ਪੂਰੇ ਰਸਤੇ ਅਸੀਮ ਆਨੰਦ ਦਾ ਅਹਿਸਾਸ ਹੋਵੇਗਾ। ਜਦੋਂ ਕਿਤੇ ਬਾਹਰੋਂ ਦੇਸ਼ ਵਿਦੇਸ਼ ਤੋਂ ਕੋਈ ਯਾਤਰੂ ਇੱਥੇ ਆਏਗਾ ਤੇ ਉਹਨਾਂ ਨੂੰ ਇੱਥੋਂ ਦਾ ਹੈਰੀਟੇਜ ਔਰ ਇੱਥੋਂ ਦੇ ਸਾਫ਼ ਸਫਾਈ ਔਰ ਜਿਹੜੀ ਸੁੰਦਰਤਾ ਵੇਖ ਕੇ ਇੱਕ ਵੱਖਰੀ ਕਿਸਮ ਦੀ ਸਕੂਨ ਵੀ ਮਿਲੇਗਾ, ਆਤਮਿਕ ਆਨੰਦ ਵੀ ਮਿਲੇਗਾ। ਵਿਕਾਸ ਕਾਰਜਾਂ ਦੀ ਹਨੇਰੀ 'ਚ ਉਹਨਾਂ ਬਹਾਦਰਾਂ ਨੂੰ ਵੀ ਪੂਰਾ ਸਨਮਾਨ ਦਿੱਤਾ ਗਿਆ ਜਿਨ੍ਹਾਂ ਦੇਸ਼ ਦੀ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਅਟਾਰੀ ਰੋਡ 'ਤੇ ਸਟੇਟ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਬਣਾਇਆ ਗਿਆ। ਮਿਊਜ਼ੀਅਮ ਜ਼ਰੀਏ ਸ਼ਹੀਦਾਂ ਦੀ ਸ਼ਹਾਦਤ ਨੂੰ ਸਲਾਮ ਕੀਤਾ ਗਿਆ। ਇਸ ਮੈਮੋਰੀਅਲ ਦੀ ਖਾਸ ਪਛਾਣ ਲਈ ਸ਼ਕਤੀ ਦੀ ਪ੍ਰਤੀਕ ਕਿਰਪਾਨ ਲਗਾਈ ਗਈ ਹੈ। ਕਿਰਪਾਨ ਦਾ ਭਾਰ 54 ਟਨ ਹੈ ਅਤੇ ਇਸ ਦੀ ਉਚਾਈ 130 ਫੁੱਟ ਹੈ। ਇਸ ਦੇ ਨਾਲ ਹੀ 8 ਗੈਲਰੀਆਂ 'ਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ 4 ਜੰਗਾਂ, ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗਾਂ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਅਤੇ ਐਂਗਲੋ ਸਿੱਖ ਵੇਲੇ ਦੀਆਂ 6 ਲੜਾਈਆਂ ਦਰਸਾਈਆਂ ਜਾਣਗੀਆਂ। ਇਸ ਤੋਂ ਇਲਾਵਾ 1947-48 'ਚ ਭਾਰਤ ਪਾਕਿਸਤਾਨ ਵੰਡ, ਚੀਨ ਦੇ ਨਾਲ 1965 ਅਤੇ 71 ਦੀਆਂ ਜੰਗ ਦਾ ਪੂਰਾ ਬਿਊਰਾ ਦਿੱਤਾ ਜਾਵੇਗਾ। ਮੈਮੋਰੀਅਲ ਦੇ ਅੰਦਰ ਉਹਨਾਂ ਜੰਗਾਂ ਦੇ ਪੂਰੇ ਦ੍ਰਿਸ਼ ਰੰਗ ਬਿਰੰਗੀਆਂ ਤਸਵੀਰਾਂ ਜ਼ਰੀਏ ਦਰਸਾਏ ਗਏ ਨੇ ਜੋ ਕਿ ਦੇਖਣ ਵਾਲਿਆਂ ਦੇ ਦਿਲ 'ਚ ਜੋਸ਼ ਭਰਦੇ ਨੇ। ਚਿੱਤਰਕਾਰੀ ਜ਼ਰੀਏ ਜੰਗ ਦੇ ਮਾਹੌਲ ਅਤੇ ਯੋਧਿਆਂ ਦੀ ਬਹਾਦਰੀ ਨੂੰ ਸੁਰਜਿਤ ਕੀਤਾ ਗਿਆ। ਬਾਹਰ ਟੈਂਕ ਅਤੇ ਤੋਪਾਂ ਅਤੇ ਮਾਡਰਨ ਜ਼ਮਾਨੇ ਦੇ ਹਥਿਆਰ ਵੀ ਦਰਸਾਏ ਗਏ। ਇਸ ਸਭ ਦਾ ਮਕਸਦ ਲੋਕਾਂ ਦੇ ਦਿਲਾਂ 'ਚ ਦੇਸ਼ ਭਗਤੀ ਦੀ ਭਾਵਨਾ ਨੂੰ ਜਾਗਰਤ ਕਰਨਾ ਅਤੇ ਸ਼ਹੀਦਾਂ ਦੀ ਲਾਸਾਨੀ ਕੁਰਬਾਨੀ ਨਾਲ ਜਾਣੂ ਕਰਵਾਉਣਾ। ਇਹਨੂੰ ਅਸੀਂ ਦੋ ਹਿੱਸਿਆਂ ਵਿੱਚ ਬਣਾਇਆ ਗਿਆ, ਮੈਮੋਰੀਅਲ ਔਰ ਮਿਊਜ਼ੀਅਮ। ਮੈਮੋਰੀਅਲ ਵਿੱਚ ਜਿਹੜੇ ਸਾਡੇ ਸ਼ਹੀਦ ਨੇ ਪੰਜਾਬ ਦੇ, ਖਾਸ ਕਰਕੇ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਦੇਣ ਲਈ ਇਹ ਮੈਮੋਰੀਅਲ ਖੜ੍ਹਾ ਕੀਤਾ ਗਿਆ। ਔਰ ਉਸ ਦੀ ਸਭ ਤੋਂ ਜਿਹੜੀ ਪ੍ਰਮੁੱਖ ਜਿਹੜੀ ਚੀਜ਼ ਉਹਦੇ ਵਿੱਚ ਕੀਤੀ ਗਈ ਉਹ ਹੈ ਜਿਹੜੀ ਸੋਡ, ਉਹ ਕਿਰਪਾਨ ਸ਼ਮਸ਼ੀਰ ਇੱਥੇ ਸਥਾਪਿਤ ਕਰ ਦਿੱਤੀ ਗਈ ਹੈ ਔਰ ਸ਼ਕਤੀ ਦਾ ਉਹ ਚਿੰਨ੍ਹ ਹੈ। ਔਰ ਉਸਦੀ ਸ਼ਾਰਪ ਐਜ ਜਿਹੜੀ ਹੈ ਉਹ ਪਾਕਿਸਤਾਨ ਦੇ ਬਾਰਡਰ ਵੱਲ ਪਲੈਨ ਕਰਕੇ ਰੱਖੀ। ਵਾਰ ਮੈਮੋਰੀਅਲ ਪਲਾਜ਼ਾ ਅਤੇ ਧਰਮ ਸਿੰਘ ਮਾਰਕੀਟ ਨੇ ਹਰੇਕ ਥਾਂ ਪੁਰਾਤਨ ਵਿਰਾਸਤ ਦੀ ਝਲਕ ਪੇਸ਼ ਕਰਦੀ ਹੋਈ ਨਜ਼ਰ ਆਈ। ਹੁਣ ਅਸੀਂ ਤੁਹਾਨੂੰ ਸ਼ਹਿਰ ਦੇ ਅੰਦਰਲੇ ਇਲਾਕਿਆਂ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੀ ਤਸਵੀਰ ਦਿਖਾਵਾਂਗੇ ਜੋ ਸ਼ਹਿਰ ਦੇ ਹਰੇਕ ਬਸ਼ਿੰਦੇ ਦੀ ਜ਼ਿੰਦਗੀ 'ਚ ਵੱਡਾ ਬਦਲਾਅ ਲਿਆਉਣਗੀਆਂ। ਜੇ ਗੱਲ ਸ਼ਹਿਰ ਦੇ ਅੰਦਰ ਦੇ ਵਿਕਾਸ ਦੀ ਕਰੀਏ ਤਾਂ ਸ਼ਹਿਰ ਦੀ ਐਂਟਰੈਂਸ 'ਤੇ ਹੀ ਵਿਸ਼ਾਲ ਗੇਟ ਦੀ ਉਸਾਰੀ ਕੀਤੀ ਗਈ ਹੈ। ਸ਼ਹਿਰ ਦੇ ਪ੍ਰਵੇਸ਼ ਦੁਆਰ ਦੇ ਤੌਰ 'ਤੇ ਬਣਾਇਆ ਜਾ ਰਿਹਾ ਇਹ ਗੇਟ ਹਰ ਆਉਣ ਜਾਣ ਵਾਲੇ ਨੂੰ ਦੱਸਦਾ ਹੈ ਕਿ ਤੁਸੀਂ ਇੱਕ ਮੁਕੱਦਸ ਸ਼ਹਿਰ 'ਚ ਪਹੁੰਚ ਗਏ ਹੋ। ਸਥਾਨਕ ਬਸ਼ਿੰਦੇ ਗੇਟ ਦੀ ਉਸਾਰੀ ਨੂੰ ਲੋਕਾਂ ਨੂੰ ਰੂਹਾਨੀਅਤ ਨਾਲ ਜੋੜਨ ਦੇ ਕਦਮ ਵਜੋਂ ਦੇਖ ਰਹੇ ਨੇ। ਗੇਟ ਦਾ ਮੇਨ ਮੰਤਵ ਇਹੀ ਹੈ ਕਿ ਕੋਈ ਵੀ ਦੂਰ ਦੁਰਾਂਡੇ ਲੋਕ ਆਉਂਦੇ ਆ, ਜਦੋਂ ਆਪਣੇ ਇੱਥੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਆ ਤੇ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨੂੰ ਇੱਕ ਮਤਲਬ ਕਿ ਇੱਕ ਦਰਸਾਉਂਦਾ ਹੈ ਇਹ ਗੇਟ ਕਿ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ। ਲੋਕਾਂ ਨੂੰ 2-3 ਸਾਲ ਪ੍ਰੋਬਲਮ ਜ਼ਰੂਰ ਆਈ ਹੈ ਪਰ ਇੱਕ ਚੀਜ਼ ਵਧੀਆ ਬਣ ਗਈ ਸੀ। ਗੱਲ ਜਲ੍ਹਿਆਂਵਾਲੇ ਬਾਗ ਦੀ ਕਰੀਏ ਤਾਂ ਦੇਸ਼ ਦੀ ਆਜ਼ਾਦੀ ਸੰਗਰਾਮ ਨਾਲ ਜੁੜੀ ਇਸ ਯਾਦਗਾਰ ਦੀ ਸਾਂਭ ਸੰਭਾਲ 'ਤੇ ਖਾਸ ਤਵੱਜੋ ਦਿੱਤੀ ਗਈ ਹੈ।
ਅਸੀਂ ਮੌਜੂਦ ਆ ਜਲਿਆਂਵਾਲੇ ਬਾਗ ਦੇ ਬਿਲਕੁਲ ਸਾਹਮਣੇ ਜਿੱਥੇ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਨੂੰ ਸਮਰਪਿਤ ਇੱਕ ਇੱਥੇ ਬੁੱਤ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦਾਂ ਦੇ ਅਲੱਗ ਅਲੱਗ ਚਿਹਰੇ ਬਣਾਏ ਗਏ ਨੇ ਤਾਂ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਜਿਹੜੇ ਸ਼ਹੀਦ ਗੁਮਨਾਮ ਸੀ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਾਮ ਦੇਣ ਦੀ ਵੀ ਇੱਥੇ ਕੋਸ਼ਿਸ਼ ਕੀਤੀ ਗਈ ਹੈ। ਇਹ ਬੁੱਤ ਦੇ ਬਿਲਕੁਲ ਥੱਲੇ ਜਿਹੜੇ ਇੱਥੇ ਸ਼ਹੀਦ ਹੋਏ ਜਿਨ੍ਹਾਂ ਦਾ ਰਿਕਾਰਡ ਪੰਜਾਬ ਸਰਕਾਰ ਕੋਲ ਹੈ ਉਹਨਾਂ ਦੇ ਨਾਮ ਵੀ ਇੱਥੇ ਦਰਜ ਕੀਤੇ ਗਏ ਨੇ। ਔਰ ਕਿਹਾ ਜਾ ਸਕਦਾ ਹੈ ਕਿ ਜਿਹੜੇ ਸ਼ਹੀਦ ਗੁਮਨਾਮ ਸਨ ਜਲਿਆਂਵਾਲੇ ਬਾਗ ਦੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਹ ਥਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਦੇ ਵਿਚਾਲੇ ਆਉਂਦੀ ਹੈ, ਇਤਿਹਾਸ 'ਚ ਅਹਿਮ ਥਾਂ ਰੱਖਦੀ ਹੈ, ਇਸ ਲਈ ਇਸ ਨੂੰ ਬਾਹਰੋਂ ਤੇ ਅੰਦਰੋਂ ਸੁੰਦਰ ਰੂਪ ਦਿੱਤਾ ਗਿਆ। ਹਾਲਾਂਕਿ ਇਸ ਗੱਲ ਦਾ ਵੀ ਖਾਸ ਧਿਆਨ ਰੱਖਿਆ ਗਿਆ ਕਿ ਇੱਥੇ ਮੌਜੂਦ ਪੁਰਾਣੀਆਂ ਨਿਸ਼ਾਨੀਆਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਸ਼੍ਰੀ ਹਰਿਮੰਦਰ ਸਾਹਿਬ ਨੇੜੇ ਜਿੱਥੇ ਇਮਾਰਤਾਂ ਪੁਰਾਣੇ ਵੇਲੇ ਦੀ ਯਾਦ ਤਾਜ਼ਾ ਕਰਵਾਉਂਦੀਆਂ ਨੇ, ਉੱਥੇ ਹੀ ਨਿਗਮ ਦੀ ਪੁਰਾਣੀ ਇਮਾਰਤ ਨੂੰ ਵਿਰਾਸਤੀ ਚਿਹਰਾ ਪ੍ਰਦਾਨ ਕੀਤਾ ਗਿਆ। ਟਾਊਨ ਹਾਲ ਦੇ ਉਸ ਮਿਊਜ਼ੀਅਮ ਦੇ ਵਿੱਚ ਜਿੱਥੇ ਭਾਰਤ ਪਾਕ ਦਾ ਬਟਵਾਰਾ ਜਿਹੜਾ ਹੋਇਆ ਸੀ ਉਹਦਾ ਦਰਦ ਜਿਹੜਾ ਉਹਦੇ ਬਾਰੇ ਇੱਥੇ ਜਾਣਕਾਰੀ ਦਿੱਤੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਸਵੀਰਾਂ ਲਗਾਈਆਂ ਗਈਆਂ ਨੇ ਵੱਖ ਵੱਖ ਉਸ ਟਾਈਮ ਦੇ ਜਿਹੜਾ ਬਟਵਾਰਾ ਆਇਆ ਸੀ ਉਸ ਟਾਈਮ ਕਿਸ ਤਰ੍ਹਾਂ ਦੇ ਨਾਲ ਲੋਕ ਉਜੜੇ ਸਨ ਔਰ ਲੋਕਾਂ ਦੇ ਉਸ ਟਾਈਮ ਕੀ ਇੰਪਰੈਸ਼ਨ ਸਨ ਉਹ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਵੱਡੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਲਗਾਈਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ 'ਤੇ ਜਿਹੜੇ ਬੱਚੇ ਨੇ ਬਜ਼ੁਰਗ ਨੇ ਉਹਨਾਂ ਬਾਰੇ ਇੱਥੇ ਤਸਵੀਰਾਂ ਲਗਾ ਕੇ ਦੱਸਿਆ ਗਿਆ ਕਿ ਉਸ ਟਾਈਮ ਲੋਕਾਂ ਦੇ ਕੀ ਕੁਛ ਲੋਕਾਂ ਦੇ ਉੱਤੇ ਵਾਪਰਿਆ ਸੀ। ਇਸ ਤੋਂ ਇਲਾਵਾ ਜੇ ਗੱਲ ਕਰੀ ਤਾਂ ਇਸ ਤੋਂ ਇਲਾਵਾ ਅਸੀਂ ਜੇ ਅੰਦਰ ਜਾਈਏ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਕਿਸ ਤਰ੍ਹਾਂ ਦੇ ਨਾਲ ਨੇਸ਼ਨ ਡਿਵਾਈਡ ਹੋਇਆ ਔਰ ਕੀ ਕੁਛ ਉਸ ਟਾਈਮ ਹੋਇਆ ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਇੱਥੇ ਦਿੱਤੀ ਗਈ ਹੈ। ਅਤੇ ਉਸ ਟਾਈਮ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਜਵਾਹਰ ਲਾਲ ਨਹਿਰੂ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਪਾਰਟੀਸ਼ਨ ਬਾਰੇ ਜਿਹੜੀ ਮੀਟਿੰਗ ਹੋਈ ਜਿਹੜਾ ਪਾਰਟੀਸ਼ਨ ਦਾ ਸਾਈਨ ਹੋਇਆ ਉਹਦੀਆਂ ਤਸਵੀਰਾਂ ਇੱਥੇ ਲਗਾਈਆਂ ਗਈਆਂ। ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ 'ਤੇ ਇੱਥੇ ਲਿਖਿਆ ਗਿਆ ਮੀਟਿੰਗ ਵਿਦ ਦਾ ਲੀਡਰਸ ਐਟ ਦਾ ਬ੍ਰਿਟਿਸ਼ ਵਾਇਸ ਰਾਏ ਔਰ 2 ਜੂਨ 1947 ਨੂੰ ਜਿਹੜਾ ਇਹਦੇ ਬਟਵਾਰੇ ਦੇ ਜਿਹੜੀ ਮੀਟਿੰਗ ਹੋਈ ਸੀ ਉਹਦੇ 'ਤੇ ਸਾਈਨ ਕੀਤੇ ਗਏ ਸਨ। ਉਸ ਤੋਂ ਬਾਅਦ ਇਸ ਗੈਲਰੀ ਦੇ ਜੇ ਦੂਸਰੇ ਹਿੱਸੇ ਦੇ ਵਿੱਚ ਆਈਏ ਤਾਂ ਇਸ ਹਿੱਸੇ ਦੇ ਵਿੱਚ ਇੱਕ ਖੂਹ ਦਰਸਾਇਆ ਗਿਆ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਸ ਬਟਵਾਰੇ ਦੇ ਦੌਰਾਨ ਜਿਹੜੀ ਲੇਡੀਜ਼ ਸਨ ਜਿਹੜੇ ਘਰ ਦੀਆਂ ਮਹਿਲਾਵਾਂ ਸਨ ਉਹਨਾਂ ਨੂੰ ਜਿਹੜੇ ਉਪਦਰਵੀ ਸਨ ਉਹਨਾਂ ਕੋਲ ਬਚਾਉਣ ਲਈ ਕਿਸ ਤਰ੍ਹਾਂ ਲੋਕ ਖੂਹ ਦੇ ਵਿੱਚ ਸੁੱਟ ਦਿੰਦੇ ਸਨ ਔਰ ਇਹ ਖੂਹ ਹੀ ਉਸੇ ਨੂੰ ਦਰਸਾਉਣ ਵਾਸਤੇ ਇੱਥੇ ਜਿਹੜਾ ਲਾਇਆ ਗਿਆ। ਇਹਦੇ ਨਾਲ ਦੇ ਨਾਲ ਪੂਰਾ ਰਾਇਟ ਜਿਹੜੇ ਹੋਏ ਸਨ ਜਿਹੜੇ ਦੰਗੇ ਫਸਾਦ ਉਸ ਟਾਈਮ ਹੋਏ ਸਨ ਉਹਨਾਂ ਦੀਆਂ ਤਸਵੀਰਾਂ ਜਿਹੜੇ ਲੋਕ ਮਾਰੇ ਗਏ ਸਨ ਇਕੱਠੇ ਜਿਹੜਾ ਉਹਨਾਂ ਨੂੰ ਦਫਨਾਇਆ ਗਿਆ ਉਹਦੀਆਂ ਤਸਵੀਰਾਂ ਕਿਸ ਤਰ੍ਹਾਂ ਲੋਕ ਜਿਹੜੇ ਨੇ ਆਪਣੇ ਆਪਣੇ ਘਰਾਂ ਨੂੰ ਛੱਡ ਕੇ ਰਿਫਿਊਜੀ ਕੈਂਪਾਂ ਦੇ ਵਿੱਚ ਆਏ ਉਹ ਸਾਰੀਆਂ ਤਸਵੀਰਾਂ ਇੱਥੇ ਦਰਸਾਈਆਂ ਗਈਆਂ ਹਨ। ਔਰ ਜੇ ਗੱਲ ਕਰੀਏ ਵਿਰਾਸਤ ਦੀ ਤਾਂ ਇਹ ਜਿਹੜੀ ਵਿਰਾਸਤੀ ਹੈਰੀਟੇਜ ਵਾਕ ਜਿਹੜੀ ਹੈ ਉਹ ਇਸੇ ਮਿਊਜ਼ੀਅਮ ਤੋਂ ਸ਼ੁਰੂ ਹੋਏਗੀ ਔਰ ਉਸ ਤੋਂ ਬਾਅਦ ਅੱਗੇ ਜਿਹੜਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਹੈਰੀਟੇਜ ਵਾਕ ਜਿਹੜੀ ਹੈ ਉਹ ਚੱਲੇਗੀ। ਸਾਰੀਆਂ ਕੰਧਾਂ ਨੂੰ ਵੱਖਰੇ ਰੰਗਾਂ 'ਚ ਰੰਗਿਆ ਗਿਆ, ਲੁਪਤ ਹੋ ਰਹੇ ਇਤਿਹਾਸ ਦੇ ਉਸ ਦੌਰ ਨੂੰ ਦਿਖਾਇਆ ਗਿਆ ਜਿਸ ਦੇ ਬਾਰੇ 'ਚ ਅਸੀਂ ਸਿਰਫ ਕਿਤਾਬਾਂ 'ਚ ਹੀ ਪੜ੍ਹਿਆ। ਇਹ ਦੇਖਣ ਨੂੰ ਬਹੁਤ ਵਧੀਆ ਲੱਗਦੀ, ਪੁਰਾਣਾ ਕਲਚਰ ਦਿਖਾਇਆ ਜਾ ਰਿਹਾ ਕਿਉਂਕਿ ਇੱਥੇ ਬਾਹਰੋਂ ਸੈਲਾਨੀ ਦੇਖਣ ਨੂੰ ਆਉਂਦੇ ਆ, ਉਹਨਾਂ ਨੂੰ ਦੇਖਣ ਨੂੰ ਮਿਲਦਾ ਕਿ ਪੰਜਾਬ ਦਾ ਪੁਰਾਣਾ ਕਲਚਰ ਕਿਵੇਂ ਦਾ ਸੀਗਾ, ਪੰਜਾਬ 'ਚ ਲੋਕ ਕਿਵੇਂ ਰਹਿੰਦੇ ਸੀਗੇ ਅਤੇ ਕਿਵੇਂ ਦੀ ਜ਼ਿੰਦਗੀ ਜਿਉਂਦੇ ਸੀਗੇ। ਸੋ ਜਿਹੜੇ ਬਾਹਰੋਂ ਬੰਦੇ ਆਏ ਉਹਨਾਂ ਲਈ ਦੇਖਣ ਲਈ ਬਹੁਤ ਵਧੀਆ ਆਕਰਸ਼ਣ ਦਾ ਕੇਂਦਰ। ਅਸੀਂ ਜਦੋਂ ਵੀ ਭਰਾਵਾਂ ਢਾਬੇ ਤੋਂ ਐਂਟਰ ਹੁੰਦੇ ਹਾਂ ਅਤੇ ਬਹੁਤ ਵਧੀਆ ਮਹਿਸੂਸ ਹੁੰਦਾ ਵਾ, ਥੱਲੇ ਗਰਾਊਂਡ ਵਹਿੰਦੇ ਹਾਂ ਬਹੁਤ ਟੋਪ ਦੀਆਂ, ਦੀਵਾਰਾਂ ਵਹਿੰਦੇ ਹਾਂ ਬਹੁਤ ਟੋਪ ਦੀਆਂ, ਲਾਈਟਾਂ ਲੱਗੀਆਂ ਵਾ ਬਹੁਤ ਟਾਈਪ ਦੀਆਂ, ਇਸ ਸਾਈਡ 'ਤੇ ਜਿਹੜਾ ਮਿਊਜ਼ੀਅਮ ਬਣ ਰਿਹਾ ਬਹੁਤ ਵਧੀਆ। ਮੇਰਾ ਟੂਰਿਸਟ ਦਾ ਕੰਮ ਆ, ਜਦੋਂ ਕੋਈ ਬਾਹਰ ਤੋਂ ਆਉਂਦਾ ਵਾ ਅਤੇ ਇੱਕਦਮ ਵੇਖ ਕੇ ਇਸ ਤਰ੍ਹਾਂ ਮਹਿਸੂਸ ਕਰਦਾ, ਕਹਿੰਦਾ ਯਾਰ ਐਂ ਲੱਗਦਾ ਜਿਵੇਂ ਕੈਲੀਫੋਰਨੀਆ ਦੇ ਵਿੱਚ ਖੜ੍ਹੇ ਹੁੰਦੇ ਹਾਂ। ਅਤੇ ਅਸੀਂ ਪਬਲਿਕ ਨੂੰ ਬੇਨਤੀ ਕਰਦੇ ਹੁਣ ਕਿ ਗੌਰਮੈਂਟ ਨੇ ਸਾਡੇ ਵਾਸਤੇ ਬਣਾ ਤਾਂ ਦਿੱਤਾ ਹੈ, ਇਹਦੀ ਸਾਫ਼ ਸਫਾਈ ਵਾਸਤੇ ਅਸੀਂ ਖਿਆਲ ਰੱਖਣਾ ਹੈ। ਸ਼ਹਿਰ ਦੇ ਵਿੱਚ ਪਬਲਿਕ ਟਰਾਂਸਪੋਰਟ ਨੂੰ ਉਤਸ਼ਾਹਿਤ ਕਰਨ ਲਈ BRTS ਦੀ ਉਸਾਰੀ ਕੀਤੀ ਜਾ ਰਹੀ ਹੈ ਜਿਸ ਨਾਲ ਸਾਰੇ ਸ਼ਹਿਰ ਨੂੰ ਪਬਲਿਕ ਟਰਾਂਸਪੋਰਟ ਨਾਲ ਜੋੜਿਆ ਜਾਵੇਗਾ ਤਾਂ ਕਿ ਸ਼ਹਿਰ 'ਚ ਟ੍ਰੈਫਿਕ ਘੱਟ ਹੋ ਸਕੇ। ਇਸ ਰੂਟ 'ਤੇ ਖਾਸ ਬੱਸਾਂ ਚਲਾਈਆਂ ਜਾਣਗੀਆਂ ਜੋ ਸ਼ਹਿਰ ਵਾਸੀਆਂ ਦੇ ਨਾਲ ਨਾਲ ਸੈਲਾਨੀਆਂ ਲਈ ਅਹਿਮ ਥਾਵਾਂ 'ਤੇ ਪਹੁੰਚਣ 'ਚ ਲਾਹੇਵੰਦ ਸਾਬਤ ਹੋਣਗੀਆਂ। ਅੰਮ੍ਰਿਤਸਰ ਅੱਜ ਵਿਕਾਸ ਦੇ ਉਸ ਪੈਮਾਨੇ 'ਤੇ ਖਰਾ ਉਤਰਦਾ ਹੈ ਜਿਸ ਦੀ ਉਮੀਦ ਲੋਕਾਂ ਵੱਲੋਂ ਕੀਤੀ ਗਈ। ਪਰ ਵਿਰੋਧੀ ਪਾਰਟੀਆਂ ਇਸ 'ਤੇ ਸਵਾਲ ਚੁੱਕ ਰਹੀਆਂ ਨੇ।
ਕਾਂਗਰਸ ਮੁਤਾਬਕ ਇਹ ਸਾਰੇ ਪ੍ਰੋਜੈਕਟ ਬੀਤੀ UPA ਸਰਕਾਰ ਦੀ ਦੇਣ ਨੇ ਤਾਂ ਆਪਣਾ ਪੰਜਾਬ ਪਾਰਟੀ ਮੁਤਾਬਕ ਵਿਕਾਸ ਕਾਰਜ ਕਰਵਾਉਣੇ ਸਰਕਾਰ ਦਾ ਇਖਲਾਕੀ ਫਰਜ਼ ਹੈ ਜਿੰਨੇ ਵੀ ਚਾਰ ਪ੍ਰੋਜੈਕਟ ਹੈ ਇਹ ਕੇਂਦਰ ਦੀ ਸਰਕਾਰ ਦੇ ਪ੍ਰੋਜੈਕਟ ਹੈ ਔਰ UPA ਦੇ ਟਾਈਮ ਤੇ ਪਾਸ ਹੋਏ ਪ੍ਰੋਜੈਕਟ ਹੈ ਚਾਹੇ ਗਲਿਆਰਾ ਯੋਜਨਾ ਤਹਿਤ ਪੈਸੇ ਦੀ ਗੱਲ ਕਰੀਏ ਕਿ BRT ਪ੍ਰੋਜੈਕਟ ਇਹ ਵੀ ਕੇਂਦਰ ਤੋਂ UPA ਦੀ ਸਰਕਾਰ ਦੇ ਟਾਈਮ ਤੇ ਪਾਸ ਹੋਇਆ ਲੇਕਿਨ ਪੇੜ ਤਾਂ ਜਿਹੜਾ ਜੀ ਉਹ ਤਾਂ ਕੋਈ ਰੁਜ਼ਗਾਰ ਹੀ ਦੇਣਗੇ ਤੇ ਕੰਮ ਚੱਲੇਗਾ ਡਿਵੈਲਪਮੈਂਟ ਤੇ ਅਸੀਂ ਉਸੇ ਨੂੰ ਮੰਨਾਂਗੇ ਜੇ ਤੋਂ ਬੰਦਾ ਆਪਣੀ ਆਤਮਾ ਤੋਂ ਵੀ ਖੁਸ਼ ਹੋਵੇ ਇਸ ਗੱਲ ਨੂੰ ਉਧਰ ਅਕਾਲੀ ਦਲ ਦੀ ਭਾਈਵਾਲ BJP ਦੇ ਆਗੂਆਂ ਮੁਤਾਬਕ ਸਾਲ 2007 ਤੋਂ 2016 ਤੱਕ ਤਕਰੀਬਨ 3600 ਕਰੋੜ ਰੁਪਏ ਦਾ ਵਿਕਾਸ ਸਿਰਫ ਅੰਮ੍ਰਿਤਸਰ 'ਚ ਹੀ ਹੋਇਆ BJP ਆਗੂਆਂ ਮੁਤਾਬਕ ਪੰਜਾਬ ਵਿਕਾਸ ਦੀਆਂ ਬੁਲੰਦੀਆਂ ਤੇ ਨਵੇਂ ਮਾਰਕੇ ਸਥਾਪਿਤ ਕਰ ਚੁੱਕੇ ਹੈ 2002 ਤੋਂ 2007 ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਰਹੀ 149 ਕਰੋੜ ਰੁਪਈਆ 5 ਸਾਲ ਦੇ ਵਿੱਚ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਆਇਆ ਜਦਕਿ ਅਸੀਂ ਜਦੋਂ ਦੇ ਸਰਕਾਰ 'ਚ ਆਏ ਹਾਂ ਪਿਛਲੇ 9 ਸਾਲਾਂ 'ਚ 3830 ਕਰੋੜ ਰੁਪਇਆ ਡਿਵੈਲਪਮੈਂਟ ਅਸੀਂ ਆਇਆ ਅੱਜ ਅੰਮ੍ਰਿਤਸਰ 'ਚ ਮੈਟਰੋ ਬੱਸ ਸਰਵਿਸ ਜਿਹੜੀ ਕਿ ਅੰਮ੍ਰਿਤਸਰ ਦੇ ਲੋਕਾਂ ਦਾ ਸੁਪਨਾ ਸੀ ਪੂਰਾ ਹੋਣ ਜਾ ਰਿਹਾ ਸ਼੍ਰੀ ਹਰਿਮੰਦਰ ਸਾਹਿਬ ਦੇ ਆਸ ਪਾਸ ਦਾ ਗਲਿਆਰਾ ਜਿਹਦੇ ਅੰਦਰ ਇੱਕ ਪੰਜਾਬੀ ਲੁੱਕ ਲੋਕ ਜਿਸ ਤਰ੍ਹਾਂ ਤਾਜ ਮਹਿਲ ਜਾਂਦੇ ਹੈ ਵੱਡੇ ਵੱਡੇ ਥਾਵਾਂ 'ਤੇ ਜਾਂਦੇ ਹਰਿਮੰਦਰ ਸਾਹਿਬ 'ਤੇ ਇੱਕ ਬਹੁਤ ਵੱਡਾ 1.5 ਲੱਖ ਟੂਰਿਸਟ ਮੱਥਾ ਟੇਕਣਾ ਸੀ ਡੇਲੀ ਆਉਂਦਾ ਉਹ ਇੱਕ ਅਦਭੁਤ ਨਜ਼ਾਰਾ ਉੱਥੇ ਬਣ ਰਿਹਾ ਕੁੱਲ ਮਿਲਾ ਕੇ ਧਰਮ ਅਤੇ ਆਸਥਾ ਦੇ ਕੇਂਦਰ ਅੰਮ੍ਰਿਤਸਰ ਨੂੰ ਪੂਰਨ ਰੂਪ 'ਚ ਅਧਿਆਤਮਿਕਤਾ ਅਤੇ ਰੂਹਾਨੀਅਤ ਦੀ ਨਗਰੀ ਦੇ ਤੌਰ 'ਤੇ ਵਿਕਸਿਤ ਕੀਤਾ ਗਿਆ ਇਹ ਕਹਿਣਾ ਬਿਲਕੁਲ ਗਲਤ ਨਹੀਂ ਹੋਵੇਗਾ ਕਿ ਅੰਮ੍ਰਿਤਸਰ ਵਿਕਾਸ ਦੀ ਲਾ ਮਿਸਾਲ ਤਸਵੀਰ ਨੂੰ ਪੇਸ਼ ਕਰ ਰਿਹਾ ਜਿਸ ਨੂੰ ਕਿ ਧਾਰਮਿਕ ਅਤੇ ਪੁਰਾਤਨ ਵਿਰਾਸਤ ਦੇ ਸੁਮੇਲ ਨਾਲ ਅੱਜ ਦਾ ਅੰਮ੍ਰਿਤਸਰ ਕਿਹਾ ਜਾ ਸਕਦਾ ਹੈ ਅੱਜ ਦੇ ਅੰਮ੍ਰਿਤਸਰ ਦੇ ਸਫ਼ਰ 'ਚ ਤੁਸੀਂ ਦੇਖਿਆ ਕਿ ਕਿਵੇਂ 4.5 ਸਾਲਾਂ ਦੇ ਵਿੱਚ ਗੁਰੂ ਕੀ ਨਗਰੀ ਦਾ ਚਿਹਰਾ ਮੁਹਾਂਦਰਾ ਪੂਰੀ ਤਰ੍ਹਾਂ ਨਾਲ ਬਦਲ ਗਿਆ ਹੈ ਦੁਨੀਆ ਭਰ ਦੇ ਵਿਰਾਸਤੀ ਸ਼ਹਿਰਾਂ ਦੀ ਲਿਸਟ ਅੰਮ੍ਰਿਤਸਰ ਹੁਣ ਆਪਣੇ ਅਸਲੀ ਰੂਪ ਦੇ ਵਿੱਚ ਨਜ਼ਰ ਆ ਰਿਹਾ ਹੈ ਅਤੇ ਇਸ ਵਿਕਾਸ ਨੂੰ ਆਮ ਲੋਕਾਂ ਵੱਲੋਂ ਵੀ ਮਹਿਸੂਸ ਕੀਤਾ ਜਾ ਰਿਹਾ ਹੈ ਅੱਜ ਦਾ ਅੰਮ੍ਰਿਤਸਰ ਆਪਣੇ ਵਿਕਾਸ ਦੀ ਕਹਾਣੀ ਨੂੰ ਆਪਣੇ ਮੂੰਹੋਂ ਬਿਆਨ ਕਰ ਰਿਹਾ ਹੈ ਅੰਮ੍ਰਿਤਸਰ ਤੋਂ ਰਾਜਨ ਗੋਸਾਈ ਜ਼ੀ ਮੀਡੀਆ ਤੁਸੀਂ ਜਦੋਂ ਅੰਮ੍ਰਿਤਸਰ 'ਚ ਕਦਮ ਰੱਖੋ ਤਾਂ ਸ਼ਾਇਦ ਤੁਹਾਨੂੰ ਤਸਵੀਰ ਜ਼ਰੂਰ ਬਦਲੀ ਹੋਈ ਦਿਖਾਈ ਦੇਗੀ ਇਸੇ ਤਰ੍ਹਾਂ ਅਸੀਂ ਹਰ ਹਲਕੇ ਦਾ ਹਾਲ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਫਿਲਹਾਲ ਦੇ ਲਈ ਸਾਡੀ ਖਾਸ ਪੇਸ਼ਕਸ਼ ਚੇਨਈ ਇਜਾਜ਼ਤ ਦਿਓ ਧੰਨਵਾਦ